دل بودا سے سانگیو نملوا دل بودا سے رتنا تے ولوا دل بودا سے رتنا تے ولوا رتنا تے ولوا ہا او نہ صرف میرا بلکہ میرے پورے ہاؤس ہولڈ دا بالکل انتہائی فیورٹ گانا بسم اللہ الرحمن الرحیم السلام علیکم میں تہاڈی اپنی ہوس سمن شیخ تے تساں ڈے دے پیوے سارے رنگ پنجاب دے آفتاب صاحب کچھ تے لوگ ہوندے نے ہار مان ویندے او بیک سٹپ تھی ویندے تے جڑے گر کے اٹھے نے او کامیاب تھے نے ان دے بارے تہاڈا کیا خیال ہے میں اس تو بالکل ہی مختلف جڑا ہے تے اخیر آ کے زندگی دے اس پیر وچ اے چیپٹر جدوں شروع ہویا زندگی دا میں کافی حد تک جڑا کہ ہونا چاہیے روحانی جہا ہو گیا نہیں تے اس تو پہلے میں ذرا وکری ٹائپ دا سا لیکن ہائی میں ادوں بھی منتقم مزاج نہیں سی میں انتقامی کاروائی تے یقین نہیں رکھدا سا اے مطلب ہے کہ 40 تو بعد دی گل ہے اس تو پہلے تو بچپنا ہے نا وہ میں شمار ہی نہیں کردا وہ جہالت دا دور ہے میں ایک چیز سیکھی سی استاداں کولوں اور پلے بن لئی کہ جڑا تانوں تھلے کرنا چاہندا کھچدا ہے دن رات تانوں چھکدا رہندا ہے کہ تانوں تھلے ویکھنا چاہندا ہے اس نال اونوں کوئی غرض نہیں ਤੁਸੀਂ ਉਹਦੇ ਨਾਲ ਪਿਆਰ ਕਰੋ ਮੁਹੱਬਤ ਕਰੋ ਜਾਂ ਉਹ ਖੁਦ ਕਾਮਯਾਬ ਹੋਵੇ ਜਾਂ ਨਾ ਹੋਵੇ ਉਹਦੀ ਤਸਕੀਨ ਉਹਦਾ ਲੁਤਫ ਉਹਦਾ ਮਜ਼ਾ ਔਰ ਸਕੂਨ ਤੁਹਾਡੀ ਬਰਬਾਦੀ ਵਿੱਚ ਬੇਸ਼ੱਕ ਸ਼ੈਤਾਨ ਦਾ ਰਸਤਾ ਹੈ ਨਾ ਕਿ ਨੈਗੇਟਿਵ ਤੇ ਉਹਨੂੰ ਇਸ ਮਜ਼ੇ ਤੋਂ ਮਹਿਰੂਮ ਕਰੋ ਵੇਖਿਆ ਜਾਵੇ ਤੇ ਇਹਦੇ 'ਚ ਵੀ ਨੈਗੇਟਿਵਿਟੀ ਹੈ ਕਿ ਮੈਂ ਤੈਨੂੰ ਪੁੱਤਰ ਇਹ ਮਜ਼ਾ ਨਹੀਂ ਲਵਣ ਦੇਣਾ ਇਹ ਨਹੀਂ ਲੈਣ ਦੇਣਾ ਇਸ ਨੂੰ ਅੰਗਰੇਜ਼ਾਂ ਦੇ ਨੇ ਸਕਸੈਸ ਇਜ਼ ਦ ਬੈਸਟ ਰਿਵੈਂਜ انتقام لینا ہوئے نا کسی کو کامیاب ہو جاؤ ایک بندے نے تو انہوں ذلیل کرن دی کوشش کی تھی تو اسی اس تو ڈبل انہوں ذلیل کر دے ہو ایک کوئی انتقام انہیں تو انہوں ذلیل کر کے کچھ کرن تو روکن دی کوشش کی تھی تو اسی انہوں صرف نظر کرو تو او کرو جیڑا انہوں رڑک دا ہے جن دنال وٹ اندے ہیڈے چھا ہے اندے چھے تیسی نیگٹیوٹی لیکن اے پروگریسو ہے اللہ نو اے ناپسند نہیں ہے گی کیونکہ تو اندھا نقصان نہیں کر رہا بے شک تو رستہ ہو نہیں جا رہا جن دے تصادم ہوئے تو سائٹ بدل لی کہ بھائی تو آجا لنگ جا ساڈی خیر ہے دیکھن والے کوئی لیسن ہے نا یہ چیز دا کہ تسا جڑے ویلے کوئی تاکو ٹھوکر لگ دی ہے تو تو سنبھلو میں اس گل نو ذرا سم اپ کر لواں کہ اے دو کیفیات نے ایک کے ذرا ہولے لیول دی ہلکے لیول دی ایک کے ذرا معرفت والی معرفت ہر ایک نو جو یاد نہیں پے ظہور صاحب کہ اے ہر ایک نو نصیب نہیں ہوندی کہ کوئی تہاڈے نال زیادتی کرے تسی اونوں باقاعدہ دعا دیو بالکل نہیں ہے تے پھر ایک معراج ہے نا اے تے الٹیمیٹ ایک جڑی اللہ نو بہت پسند ہے تے جی عام بندہ میرے رنگا کوئی دنیا دار ہے او نال دنیا داری بھی کردا نال بچدا بھی رہندا بڑیاں شیاں تو اون دے لئی بہترین اے ہے کہ تو رستہ بدل لے اگر کوئی تیرے نال تصادم چاہندا ہے تیرے نال ٹکرانا چاہندا ہے اٹ کھڑکا منگدا ہے اونوں او نہ دے لیکن بجائے اس تے کہ تو کڑدا رہویں دکھی رویں اے ہے ہلکا رستہ لیکن بڑا پاورفل ہے سر سٹ کے آپ دا کام کردا رہو تے جس کام وچ تو یکتا ہے اللہ تینوں اندے بڑی ترقی دے سی او بیچارا مزید خوار ہوندا رہ سی تے اے دو کیفیات ہے گیاں نے اگر تسی پہلی نہیں اٹین کر سکدے تے مڑا دوجی تے ضرور کرو نا اور اس تو بعد ایک سٹیج آ سی زندگی اچ ایج ودھ دی جائے گی تسی کہو گے نہیں یار اے وی میں ایویں اوندے کمپٹیشن وچ آ کے اوندی زد وچ آ کے میں اے معاملہ کیتا ہے میرا ایک دوست ہے ان کی مثال میں نے ہمیشہ یاد رہن دی ہمیشہ اور میں انہوں کہتا بڑا شاندار موسیقار ہوں گورنمنٹ کالج نا بہت اچھا میوزک سوسائٹی کا بڑا اعلیٰ سنگر سی میں انہوں نا نہیں لینا وہ خود بھی نہیں چاہے گا کہ میرا نام لیا جائے ان کی آپس دیا رائبلریاں خاندان دے وچ لڑائیاں دوستیاں یاریاں ساری نال نال ہوں مینو ایک دن فون پہ کرے کہ میں مشورہ دے میں الیکشن لڑوں ہاں اس ویلے پوزیشن میری ایڈی تگڑی نہیں لیکن میں الیکشن ضرور لڑنا وہ الیکشن لڑیا تو ہار گیا اور میں کہو تیری موسیقی کہندا میں تے جس دن دا سیاست وچ پیاں میں تے موسیقی شوسیقی کدے سنن دی حد تک بھی کدے ٹائم نہیں ملیا میں کہ اجے بھی ویلا ہی تو بڑیاں خوبیاں دا مالک ہے چھڈ اس کام نو چنگا پلا امیر آدمی ہے تیرا کوئی رولا کوئی نہیں ذمہ دار ایڈا انہوں نے کہا نہیں ہن میں انہاں نوں وکھاونا ہے کہ میں سیاسی میدان وچ وی او جی اگلا الیکشن وی اس جتیا اس تو اگلا وی جتیا تریا وی جتیا اج وی اسمبلی چ میں پوچھنا ہوں دیکھو کہ کی فائدہ کی کہندا رڑکدا تا ہاں نا میں میں کہ لیکن تینوں کی گین ہویا میں تو کی کیتا ہے اس دی بجائے تو اپنے فیلڈ وچ جاندا اصلی جڑا تیرا کام آ او موسیقی پڑھنا چاہندا سی ملکوں باہر جا کے وی اس ویلے دا وی
ਇੱਡਾ ਸ਼ੁਕੀਨ ਇਹਦੀ ਕੋਈ ਗੱਲ ਨਹੀਂ ਥੋੜੇ ਅਰਸੇ ਬਾਅਦ ਉਹ ਤਾਕੂ ਵਾਜਾ ਪਕੜ ਕੇ ਨਜ਼ਰ ਆਂਦਾ ਹਾਂ ਲੇਕਿਨ ਹੁਣ ਇਸ ਬਜ਼ੁਰਗੀ ਮੁੜ ਕੀ ਫਾਇਦਾ ਨਹੀਂ ਉਸ ਆਖੇ ਡੱਚੀ ਉਦੋਂ ਸੂਸੀ ਜਦੋਂ ਸਾਈ ਮਰ ਜਾ ਸੀ ਅੱਛਾ ਗੱਲ ਕਰ ਰਹੇ ਸੀ ਜੀ ਲੱਤਾਂ ਖਿੱਚਣ ਵਾਲੀ ਅਸੀਂ ਜਦੋਂ ਇਸ ਕੰਮ 'ਚ ਪਏ ਸਾਨੂੰ ਵੀ ਲੋਕਾਂ ਨੇ ਬਹੁਤ ਗੱਲਾਂ ਕੀਤੀਆਂ ਤੁਹਾਨੂੰ ਲਾਨਤਾਨ ਹੋਣੀ ਹੈ ਤੁਹਾਡਾ ਬੇੜਾ ਗਰਕ ਹੋਣਾ ਤੁਹਾਡੀ ਪੂਰੀ ਨਹੀਂ ਪੈਣੀ ਠੀਕ ਗੱਲ ਹੋਈ ਹੁੰਦੀ ਭਾਈ ਇਹ ਅਜੇ ਵੀ ਸਹੀ ਮਸ਼ਵਰਾ ਦਿੱਤਾ ਕਿਸੇ ਨੇ ਯਾਨੀ ਕਿ ਹਲੀ ਉਹਨਾਂ ਨੂੰ ਮਹਿਸੂਸ ਨਹੀਂ ਥਿੰਦੀ ਪਈ ਕਿ ਸਾਡੀ ਥਿੰਦੀ ਪਈ ਮੇਰੀ ਇੱਕ ਬੰਦੇ ਨੇ ਇੱਕ ਵਾਰੀ ਲੱਤ ਖਿੱਚੀ ਭਾਜੀ ਮੇਰੀ ਐਡੀ ਭੈੜੀ ਸੱਟ ਲੱਗੀ ਮੈਂ ਗਾਰਡਰ ਤੇ ਟੁਰਨ ਡਿਆ ਸੀ ਸਾਲੇ ਨੇ ਫੜ ਕੇ ਲੱਤ ਖਿੱਚੀ ਪਤਾ ਇਹਨਾਂ ਦਾ ਮਸਲਾ ਕੀ ਹੈਗਾ ਬਾਜ਼ ਔਕਾਤ ਮਹਿਸੂਸ ਹੁੰਦਾ ਹੈ ਕਿ ਇਹੋ ਜਿਹੇ ਲੋਕ ਜਿਹੜੇ ਇਹ ਛੋਟੇ ਛੋਟੇ ਜਿਹੇ ਜਾਲੀ ਜਿਹਾ ਦਰਬਾਰ ਬਣਾ ਕੇ ਬੈਠੇ ਹੁੰਦੇ ਨੇ ਆਏ ਆਸਤਾਨੇ ਖੋਲ ਕੇ ਬੈਠੇ ਹੁੰਦੇ ਨੇ ਆਪਦੇ ਆਪ ਨੂੰ ਆਮਲ ਆਉਂਦੇ ਨੇ ਔਰ ਇਹ ਉਸ ਵੇਲੇ ਝੂਠ ਨਹੀਂ ਮਾਰ ਰਹੇ ਹੁੰਦੇ ਜ਼ਰਾ ਗੌਰ ਕਰੋ ਆਹਾ ਉਸ ਵੇਲੇ ਇਹ ਆਪਣੇ ਤੌਰ ਤੇ ਇਹ ਠੀਕ ਸਮਝ ਰਹੇ ਹੁੰਦੇ ਨੇ ਕਿ ਅਸੀਂ ਪੱਕੇ ਪੱਕੇ ਆਮਲ ਹੈ ਕਿਉਂ ਇਹਨਾਂ ਨੂੰ ਹੁੰਦੀ ਹੈਲੂਸੀਨੇਸ਼ਨ ਇੱਕ ਬਿਮਾਰੀ ਹੈ ਹੈਲੂਸੀਨੇਸ਼ਨ ਇਹ ਦੱਸ ਦੇ ਜਾਓ ਸਾਨੂੰ ਹੈਲੂਸੀਨੇਸ਼ਨ ਇੱਕ ਬਿਮਾਰੀ ਹੈ ਕਿ ਬੰਦਾ ਕੁਝ ਨਾ ਹੋਵੇ ਤੇ ਆਖੇ ਮੈਂ ਆਇਆ ਹਾਂ ਕਿ ਰਾਤੀ ਮੇਰੇ ਕੋਲ ਕੋਈ ਜਿੰਨ ਆਉਂਦਾ ਜਾਂ ਮੇਰੇ ਘਰ ਚੋਰ ਆਉਂਦੇ ਨੇ ਜਾਂ ਕੋਈ ਫਲਾਨਾ ਹੁੰਦਾ ਇਹ ਐਵੇਂ ਉਹਨੂੰ ਮਹਿਸੂਸ ਹੋਵੇ ਅੱਲਾਹ ਜਿਸ ਨੂੰ ਨਾਪਸੰਦ ਕਰਦਾ ਨਾ ਜਿਹਦੇ ਜਰਾਇਮ ਬਹੁਤ ਜ਼ਿਆਦਾ ਹੋਣ ਅੱਲਾਹ ਉਹਨੂੰ ਲੱਠ ਨਹੀਂ ਮਾਰਦਾ ਉਹਦੀ ਮੱਤ ਮਾਰ ਦਿੰਦਾ ਗੁੰਮਰਾਹ ਕਰ ਦਿੰਦਾ ਕਿਉਂਕਿ ਇਹ ਮੰਗਦੇ ਵੀ ਸ਼ੈਤਾਨ ਕੋਲੋਂ ਨੇ ਇਹ ਟੁਰਦੇ ਵੀ ਉਸ ਦੇ ਮਗਰ ਨੇ ਬਿਲਕੁਲ ਹੁਣ ਮਹਿਸੂਸ ਕਰਦੇ ਨੇ ਕਿ ਸਾਨੂੰ ਵੀ ਲੋਕਾਂ ਨੇ ਬੜਾ ਮਨਾ ਕੀਤਾ ਕਿ ਤੁਸੀਂ ਕਿਸ ਕੁੱਤੇ ਕੰਮ ਵਿੱਚ ਪਾਉ ਜੇ ਇਹ ਵਾਕਈ ਕੁੱਤਾ ਕੰਮ ਹੈ ਅਸੀਂ ਇਸ ਟਾਈਮ ਲੱਟ ਚਾਂ ਕਿ ਵੱਟ ਚਾਂ ਸੀ ਪਤਾ ਨਹੀਂ ਬਾਬਾ ਜੀ ਤੁਸੀਂ ਪੰਗਾ ਲਿਆ ਭੁਗਤੋ ਮੈਂ ਤਾਂ ਚੁੱਪ ਬੈਠਾ ਉਹ ਤਾਂ ਚੁੱਪ ਬੈਠਾ ਹੈ ਹਲੂਸੀਲੇਸ਼ਨ ਵੀ ਤੈਨੂੰ ਹੀ ਹੈ ਜ਼ੋਰ ਭਾਜੀ ਆਏ ਨੇ ਮਾਸ਼ਾਅੱਲਾ ਕੀ ਬਾਤ ਹੈ ਬੜਾ ਮਸ਼ਹੂਰ ਗਾਣਾ ਤੁਹਾਡਾ ਸਾਡਾ ਦਿਲ ਮੋੜ ਦੇ ਦਿਲ ਕਿੱਥੇ ਖੜਾ ਏ ਭੋਲਿਆ ਉਹਦਾ ਜਵਾਬ ਹੀ ਹੈ ਅੱਛਾ ਇਹ ਸਵਾਲ ਜਵਾਬ ਹੈ ਯਾਨੀ ਸ਼ਿਕਵਾ ਜਵਾਬ ਹੈ ਸ਼ਿਕਵਾ ਹੈ ਉਹ ਥੋੜਾ ਜਿਹਾ ਜਵਾਬ ਸੁਣਾ ਨੂੰ ਸਕਦੇ ਜ਼ਰਾ ਤੇਰੀ ਅੱਖੀਆਂ ਲੁਕਾਇਆ ਮੇਰਾ ਦਿਲ ਮੋੜ ਦੇ ਪਹਿਲੇ ਉਹ ਸੁਣੀ ਸਾ ਕਿ ਜਿਹੜਾ ਸਵਾਲ ਸਵਾਲ ਹੈ ਕਿ ਪਹਿਲੇ ਸਵਾਲ ਮੋੜ ਜਵਾਬ ਨਹੀਂ ਦਿਆ ਅੱਛਾ ਆਫਤਾਬ ਸਾਹਿਬ ਉਹ ਮੁਨੀਰ ਨਿਆਜ਼ੀ ਸਾਹਿਬ ਦਾ ਵੀ ਤੇ ਇੱਕ ਸ਼ੇਰ ਹੈ ਨਾ ਸਵਾਲ ਜਵਾਬ ਦੇ ਹਾਂਜੀ ਉਹ ਉਰਦੂ ਵਿੱਚ ਹੈ ਸੁਣਾ ਦੇਵਾਂ ਜੀ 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 ਸਹੀ ਕਹਿੰਦੇ ਕਿਸੇ ਕੋ ਆਪਣੇ ਅਮਲ ਕਾ ਹਿਸਾਬ ਕੀ ਦੇਤੇ ਸਵਾਲ ਸਾਰੇ ਗਲਤ ਥੇ ਜਵਾਬ ਕੀ ਦੇਤੇ ਆਓ ਜੀ ਜ਼ਰਾ ਪਹਿਲੇ ਸ਼ਿਕਵਾ ਸੁਣਾਓ ਨਾ ਫਿਰ ਉਸ ਤੋਂ ਬਾਅਦ ਜਵਾਬ ਪਹਿਲੇ ਸਵਾਲ ਸੁਣੋ ਪਹਿਲੇ ਸਵਾਲ ਵਲਾ ਜਵਾਬ ਸੁਣੋ ਜੀ ਜੀ ਬੇਲੀ ਦੋਸਤ ਜ਼ਰ ਮਾਲ ਰਿਸ਼ਤੇਦਾਰ ਹਾਂ ਜਵਾਨੀ ਮਸਤਾਨੀ ਹਾਂ ਜਵਾਨੀ ਮਸਤਾਨੀ ਇੱਕ ਅਜੀਬ ਜਿਹਾ ਰੰਗ ਹੁੰਦਾ ਹੈ ਹਰ ਚੀਜ਼ ਕੋਲ ਮੌਜ ਮੇਲੇ ਕਰ ਰਿਹਾ ਖਾ ਰਿਹਾ ਪੀ ਰਿਹਾ ਕਹਿਣ ਤੇ ਤੱਕ ਨਹੀਂ ਪੈਂਦੀ ਐਸਾ ਵਕਤ ਆਇਆ ਕਿ ਉਹ ਪੈਸੇ ਚਲੇ ਗਏ ਜਵਾਨੀ ਵੀ ਚਲੀ ਉਹ ਜਵਾਨੀ ਚਲੀ ਗਈ ਬੇਲੀ ਦੋਸਤ ਵੀ ਚਲੇ ਗਏ ਰਿਸ਼ਤੇਦਾਰ ਵੀ ਚਲੇ ਗਏ ਫੱਟੇ ਹੋਏ ਕੱਪੜੇ ਨੇ ਸੁਣਿਆ ਰਾਹ 'ਤੇ ਬੈਠਾ ਹੈ ਵਧੇ ਹੋਏ ਵਾਲ ਨੇ ਕੋਲੋਂ ਬੱਚੇ ਗੁਜ਼ਰਦੇ ਨੇ ਵੱਟੇ ਗੁਜ਼ਰਦੇ ਨੇ ਕੋਈ ਠੁੱਡੇ ਮਰਿੰਦਾ ਹੈ ਕੋਈ ਵੱਟੇ ਮਰਿੰਦਾ ਹੈ ਆਪਣਾ ਵਿਹਲਾ ਵਸਤਾ ਯਾਦ ਆ ਗਿਆ ਅੱਖਾਂ 'ਚੋਂ ਸਾਵਣ ਤਰ੍ਹਾਂ ਵਸ ਪਈਆਂ ਅਤੇ ਆਪਣੇ ਆਪ ਨੂੰ ਆਉਂਦਾ ਦਿਲ ਕਿੱਥੇ ਖੜਾ ਬਾਜ ਦਾ ਇਲਮ ਤਹਾਇਆ ਨਾਜ਼ ਅਦਾਈ ਤੇ ਡੁੱਲਣਾ ਨਾਇਆ ਮਨੁੱਖ ਲਵਾਰੇ ਭੋਲਿਆ ਦਿਲ ਕਿੱਥੇ ਖੜਾ ਉਹ ਭੋਲਿਆ ਦਿਲ ਕਿੱਥੇ ਖੜਾ ਚੜ੍ਹਦੀ ਕਹਾਂ ਲੈ ਲੀ ਹਰਾਏ ਮੈਨੂੰ ਛੋੜ ਗਿਆ ਉਹ ਮੇਰੇ ਬਖਤ ਦਾ ਬਹਾਰੇ ਰਾਹੇ ਮੈਨੂੰ ਛੋੜ ਛੋੜ ਅੰਜਾਮ ਜਿੱਗੇ ਲਈ ਦਾ
ਬਣਿਆ ਉਲਟਾ ਸ਼ੁਭਲ ਖੁਦਾਈ ਦਾ ਕੇ ਜਥਰਾ ਲਈ ਭੋਲਿਆ ਕਿੱਥੇ ਖੜਾ ਉਹ ਭੋਲਿਆ ਕਿੱਥੇ ਖੜਾ ਹੱਟੀਆਂ ਤੇ ਦਹੀਂ ਮਾਇਆ ਉਹ ਮੈਂ ਜੋ ਗਰੀਬ ਮੂੰ ਤੇਰੀ ਤੱਕ ਨਹੀਂ ਪਈਆਂ ਵਾਏ ਤੂੰ ਬਾਲੇ ਘੱਟ ਝਲਕੇ ਬੇਕਦਰਾਂ ਦੇ ਸੰਗ ਚ ਰਲ ਕੇ ਧਰਮ ਬਣਾ ਆਪਣੇ ਆਪ ਨੂੰ ਆਂਦਾ ਹੁਣ ਕਿਉਂ ਖੱਤੇ ਨੇ ਹਾਲ ਦੁਹਾਈਆ ਹੁਣ ਕਿਉਂ ਖੱਤੇ ਨੇ ਹਾਲ ਦੁਹਾਈਆ ਹੁਣ ਕਿਉਂ ਖੱਤੇ ਨੇ ਹਾਲ ਦੁਹਾਈਆ ਪਹਿਲੇ ਨਾਨੀ ਸੋਚ ਖਿਲਾਇਆ ਗੱਡ ਰਾਜਾ ਭੋਲਿਆ ਦਿਲ ਕਿੱਥੇ ਖੜਾ ਉਹ ਭੋਲਿਆ ਦਿਲ ਕਿੱਥੇ ਖੜਾ ਬਸ ਕਟਵਾਈ ਉਹ ਇੱਕ ਵਾਰੀ ਮਿਲ ਵਜੋਆ ਉਹ ਸਿੱਖ ਸਾਲਾਂ ਦੀ ਇੱਕ ਵਾਰੀ ਮਿਲ ਵਜੋ ਤੇ ਕੁਝ ਮਿਲ ਦੁੱਖਾਂ ਤੂੰ ਦਰਦ ਤੈਨੂੰ ਬਹੁ ਸਮਝਾਇਆ ਕਰ ਨਹੀਂ ਬਿਲਕੁਲ ਮਾਣ ਪਰਾਇਆ ਹੁਣ ਅਜ਼ਮਾਜੀ ਇਹਨਾਂ ਦਾ ਕਮਾਲ ਹੈ ਕਿ ਇਹਨਾਂ ਦਾ ਆਪਣਾ ਜਿਹੜਾ ਯੂਟਿਊਬ ਚੈਨਲ ਹੈਗਾ ਜ਼ਹੂਰ ਅਹਿਮਦ ਲੋਹਾਰ ਆਫੀਸ਼ੀਅਲ ਉਹਦੇ ਉੱਤੇ ਤਕਰੀਬਨ 92 million ਵਿਊਜ਼ ਨੇ ਸਿਰਫ ਇਹਨਾਂ ਦੇ ਇੱਕ ਗਾਣੇ ਤੇ ਦਿਲ ਕਿੱਥੇ ਖੜਾਇਆ ਦਿਲ ਕਿੱਥੇ ਖੜਾਇਆ ਵਾਹ ਲੇਕਿਨ ਦੂਸਰਾ ਗਾਣਾ ਜਿਹੜਾ ਮੇਰਾ ਮੋਸਟ ਫੇਵਰੇਟ ਹੈਗਾ ਵਤਨਾ ਤੇ ਵੱਲੋ ਆ ਉਹ ਅਜੇ 32 ਯਾਨੀ 3 crore 3.25 crore ਦੇ ਰੌਲਿਆਂ 'ਚ ਪਿਆ ਔਰ ਉਹਦੀ ਬੁਨਿਆਦੀ ਵਜ੍ਹਾ ਵਿੱਚ ਆ ਗਿਆ COVID-19 ਮੈਂ ਬਿਲਾ ਖੌਫ ਤਰਦੀ ਦੇ ਗੱਲ ਕਰ ਸਕਣਾ ਐਜ਼ ਅ ਲਿਸਨਰ ਐਜ਼ ਅ ਵਿਊਅਰ ਜਿਵੇਂ ਹਰ ਬੜੇ ਫਨਕਾਰ ਨੂੰ ਹਰ ਬੜੇ ਕ੍ਰੀਏਟਰ ਨੂੰ ਅੱਲਾਹ ਤਾਲਾ ਨੇ ਇੱਕ ਚੀਜ਼ ਦਿੱਤੀ ਹੁੰਦੀ ਕਿ ਇਹ ਉਹਦੇ ਬਾਅਦ ਵੀ ਬਹੁਤ ਦੇਰ ਤੱਕ ਯਾਦ ਰੱਖੀ ਜਾਵੇ ਖਾਜਾ ਖੁਰਸ਼ੀਦ ਅਨਵਰ ਦੀ ਇੱਕ ਚੀਜ਼ ਜਿਹੜੀ ਹੈ ਉਹ ਪਕੜ ਲਓ ਅਤੇ ਉਹ ਬਾਕੀ ਸਾਰੀਆਂ ਚੀਜ਼ਾਂ ਨੂੰ ਇੱਕ ਸਾਈਡ 'ਤੇ ਕਰ ਦਿੰਦੀ ਰਸ਼ੀਦ ਅਤਰੇ ਨਾਲ ਵੀ ਇਹੋ ਮਾਮਲਾ ਨੌਸ਼ਾਦ ਸਾਹਿਬ ਦਾ ਵੀ ਇਹ ਵੱਡੇ ਵੱਡੇ ਸਿੰਗਰਸ ਮਲਕਾ ਤਰੰਨਮ ਹੋ ਗਈ ਮਹਿਦੀ ਹਸਨ ਹੋ ਗਏ ਇਹਨਾਂ ਦਾ ਮਾਸਟਰ ਪੀਸ ਜਿਹੜਾ ਨਾ ਬਿਲਾ ਸ਼ੁਭਾ ਵਤਨਾ ਤੇ ਵੱਲੋ ਆ ਔਰ ਉਹ ਮੇ ਵੀ ਉਹਨੂੰ ਉਨੇ ਵਿਊਜ਼ ਨਾ ਮਿਲਣ ਕੋਵਿਡ ਨਾ ਵੀ ਆਉਂਦਾ ਤਾਂ ਸ਼ਾਇਦ ਉਹ 4 ਤੇ ਹੁੰਦਾ 5 ਤੇ ਹੁੰਦਾ ਉਹ ਤਾਂ 9 ਟੱਪੀ ਕਲਾ ਨਾ ਜੀ ਹਾਂਜੀ ਅਤੇ ਇਹਦੇ ਨਾਲ ਕਤਨ ਕੋਈ ਤਾਲੁਕ ਨਹੀਂ ਹੁੰਦਾ ਚੀਜ਼ ਦੇ ਵੱਡੇ ਛੋਟੇ ਹੋਣ ਦਾ
ਨੁਸਰਤ ਫਤਿਹ ਅਲੀ ਖਾਨ ਦੀ ਬਾਜ਼ ਚੀਜ਼ਾਂ ਐਸੀਆਂ ਨੇ ਜਿਹੜੀਆਂ ਅਨਨੋਨ ਨੇ ਮਤਲਬ ਮੈਨੂੰ ਚਰਖੇ ਦੀ ਮਿੱਠੀ ਮਿੱਠੀ ਕੂਕ ਜਿਹੜੀ ਨਾ ਉਹ ਦੂਸਰਿਆਂ ਦੀ ਨਿਸਬਤ ਯਾਨੀ ਇੱਕ ਪਾਸੇ ਰੱਖ ਲਓ ਨਾ ਸਾਨੂੰ ਇੱਕ ਪਲ ਚੈਨ ਨਾ ਆਵੇ ਉਹਦੇ ਨਾਲ ਉਹਦਾ ਮੁਕਾਬਲਾ ਹੀ ਕੋਈ ਨਹੀਂ ਲੇਕਿਨ ਉਹ ਪਾਪੂਲਰ ਜ਼ਿਆਦਾ ਉਸ ਸੀ ਇਵੇਂ ਹੀ ਇੱਕ ਉਹਦੀ ਗਜ਼ਲ ਹੈ ਜਾਵੇਦ ਅਖਤਰ ਦੀ ਆਪ ਸੇ ਮਿਲ ਕੇ ਹਮ ਕੁਛ ਬਦਲ ਸੇ ਗਏ ਉਸ਼ਰੇ ਅਸ਼ੀਰ ਵੀ ਨਹੀਂ ਹੈਗੀ ਜਿਸਮ ਦਮਕਤਾ ਉਹ ਕਿਧਰ ਕਿੱਥੇ ਅੱਪੜ ਗਿਆ ਦੋਵੇਂ ਬੜੀਆਂ ਲਾਜਵਾਬ ਚੀਜ਼ਾਂ ਨੇ ਲੇਕਿਨ ਕਹਿਣ ਦਾ ਮਕਸਦ ਹੈ ਕਿ ਪਜ਼ੀਰਾਈ ਅੱਲਾ ਦੀ ਇੱਕ ਹੋਰ ਅਤਾ ਹੈ ਵਾਹ ਲੇਕਿਨ ਇਹਦਾ ਇਹ ਮਤਲਬ ਨਹੀਂ ਕਿ ਇੱਕ ਚੀਜ਼ ਨੂੰ ਪਜ਼ੀਰਾਈ ਬਹੁਤ ਮਿਲ ਗਈ ਨਾ ਅਤੇ ਉਹ ਹੀ ਨੰਬਰ ਵਨ ਹੈ ਨਾ ਪਜ਼ੀਰਾਈ ਹੋਰ ਚੀਜ਼ ਹੈ ਉਹ ਅੱਲਾ ਦਾ ਨਿਜ਼ਾਮ ਹੋਰ ਹੈ ਉਹਨੇ ਇਨਾਮ ਦੇ ਤੌਰ 'ਤੇ ਤੁਹਾਨੂੰ ਦੇਣਾ ਉਹ ਬਾਦਸ਼ਾਹਾਂ ਦਾ ਬਾਦਸ਼ਾਹ ਤੁਹਾਨੂੰ ਕਿਸੇ ਸ਼ਾਇਦ ਖੁਸ਼ ਹੋ ਕੇ ਦੇ ਦੇਵੇ ਬੇਸ਼ੱਕ ਆਮ ਜੀ ਚੀਜ਼ 'ਤੇ ਦੇ ਦੇਵੇ ਬਾਜ਼ ਔਕਾਤ ਅਸੀਂ ਐਸੀਆਂ ਐਸੀਆਂ ਸ਼ੋਟਾਂ ਖੇਡੀਆਂ ਹੋਈਆਂ ਨੇ ਬੇਦਿਲੀ ਨਾਲ ਖੇਡੀਆਂ ਹੋਈਆਂ ਨੇ ਔਰ ਅੱਲਾ ਨੇ ਉਹਨੂੰ ਐਸੇ ਐਸੇ ਰੰਗ ਲਾ ਦਿੱਤੇ ਨੇ ਇਵੇਂ ਹੀ ਇਹ ਜਿਹੜਾ ਵਤਨਾ 'ਤੇ ਵੱਲੋਂ ਆ ਇਹ ਮੈਂ ਸਮਝਦਾ ਕਿ ਇਹ ਗਾਣਾ ਅਜੇ ਰੀਡਿਸਕਵਰ ਹੋਏਗਾ ਬਿਲਕੁਲ ਮੈਂ ਤੁਹਾਡੇ ਸਾਹਿਬਜ਼ਾਦੇ ਨੂੰ ਵੀ ਮਸ਼ਵਰਾ ਦੱਸਾਂ ਕਿ ਇਹਦੇ ਉੱਤੇ ਇੱਕ ਵੀਡੀਓ ਬੜੀ ਤਗੜੀ ਬਣਾਵੇ ਵਤਨਾ 'ਤੇ ਵੱਲੋਂ ਆ ਇਹਨੂੰ ਤਾਂ ਟ੍ਰਾਂਸਲੇਟ ਹੋਣਾ ਚਾਹੀਦਾ ਹੋਰ ਬੇਸ਼ੁਮਾਰ ਲੈਂਗੁਏਜਸ 'ਚ ਔਰ ਇਹਦੇ 'ਤੇ ਬੜਾ ਆਲਾ ਵੀਡੀਓ ਬਣਨਾ ਚਾਹੀਦਾ ਜੇ ਤੁਸੀਂ ਸਾਨੂੰ ਅਲਾਓ ਕਰੋ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂ ਬੜਾ ਸ਼ਾਨਦਾਰ ਅੱਛਾ ਜੀ ਇਹ ਕਰੋ ਨਾ ਜੀ ਅਤਾ ਹੁਣ ਜਵਾਬ ਆਸੀ ਦਿਲ ਕਿੱਥੇ ਖੜਾ ਹੈ ਭੋਲਿਆ ਗੱਲ ਰੋਵਣ ਪਾਇਆ ਹੀ ਭੋਲਿਆ ਉਹ ਬੰਦਾ ਜਾ ਰਿਹਾ ਸਾਖਿਆ ਤੇਰਾ ਦਿਲ ਕਿਵੇਂ ਖੜਿਆ ਆਖ ਮੈਂ ਤੈਨੂੰ ਦੱਸਣਾ ਵੀ ਮੇਰਾ ਕਿਵੇਂ ਤੇ ਦਿਲ ਖੜਿਆ ਉਹਨਾਂ ਦਾ ਉਹ ਤੇਰੀ ਅੱਖੀਆਂ ਲੁਕਾਇਆ ਮੇਰਾ ਦਿਲ ਮੋੜ ਦੇ ਉਹ ਤੇਰੀ ਅੱਖੀਆਂ ਲੁਕਾਇਆ ਮੇਰਾ ਦਿਲ ਮੋੜ ਦੇ ਖੁਰਾ ਤੇਰੇ ਵੇੜੇ ਆਇਆ ਮੇਰਾ ਦਿਲ ਮੋੜ ਦੇ ਖੁਰਾ ਤੇਰੇ ਵੇੜੇ ਆਇਆ ਮੇਰਾ ਦਿਲ ਮੋੜ ਦੇ ਤੇਰੀ ਅੱਖੀਆਂ ਜੱਗ ਦੇ ਮਾਹੌਲ ਵਿੱਚ ਹੋਸੇ ਬਦਨਾਮ ਜੱਗ ਦੇ ਮਾਹੌਲ ਵਿੱਚ ਹੋਸੇ ਬਦਨਾਮ ਇਨ ਜੱਗ ਦੇ ਮਾਹੌਲ ਵਿੱਚ ਹੋਸੇ ਬਦਨਾਮ ਸਾਰੇ ਲੱਗੇ ਦੇ ਦਿਲ ਦੇ ਛੋੜਦੇ ਸਿਰ ਸਲਾਮ ਸਾਰੇ ਲੱਗੇ ਦੇ ਦਿਲ ਦੇ ਛੋੜਦੇ ਸਿਰ ਸਲਾਮ ਕਿੱਡਾ ਸਮਝਾਇਆ ਮੇਰਾ ਦਿਲ ਮੋੜਦੇ ਤੈਨੂੰ ਕਿੱਡਾ ਸਮਝਾਇਆ ਮੇਰਾ ਦਿਲ ਮੋੜਦੇ ਤੇਰੀ ਅੱਖੀਆਂ ਲੁਕਾਇਆ ਮੇਰਾ ਦਿਲ ਮੋੜਦੇ ਕਿੰਨਾ ਵਾਧਾ ਕੀਤੇ ਸਾਡੇ ਨਾਲ ਹੋ ਕੇ ਸਿਆਣਾ ਕੋਈ ਕੱਢ ਚਮਕਾਇਆ ਜਿਹੜਾ ਲੈਣਾ ਕੋਈ ਕੱਢ ਚਮਕਾਇਆ ਜਿਹੜਾ ਲੈਣਾ ਹਾਂ ਤੇਰਾ ਕੀ ਮੈਂ ਵਜਾਇਆ ਮੇਰਾ ਦਿਲ ਤੇਰਾ ਕੀ ਮੈਂ ਵਜਾਇਆ ਮੇਰਾ ਦਿਲ ਮੋੜ ਦੇ ਉਹ ਤੇਰੀ ਅੱਖੀਆਂ ਲੁਕਾਇਆ ਮੇਰਾ ਦਿਲ ਮੋੜ ਦੇ ਉਹ ਆਂਦਾ ਅਗਰ ਮੇਰੇ ਕੋਲੋਂ ਸਾਗੀ ਨਾ ਵੀ ਹੋਵੇ ਤੇ ਵਿਗਵਾ ਦੇਵਾਂ ਚਾ ਵਿਗਵਾ ਸਮਝਦੇ ਹੋ ਦਿਲ ਮੇਰਾ ਸਾਗੀ ਦੇ ਕਦੇ ਵਿਗਵਾ ਨਾ ਲਈ ਦਿਲ ਮੇਰਾ ਸਾਗੀ ਦੇ ਕਦੇ ਵਿਗਵਾ ਨਾ ਲਈ
ਤੁਸਾਂ ਵਾਢਿਆਂ ਦੇ ਨਾਲ ਉੱਕਾ ਸੌਦਾ ਨਾ ਕਰੇ ਤੁਸਾਂ ਵਾਢਿਆਂ ਦੇ ਨਾਲ ਉੱਕਾ ਸੌਦਾ ਨਾ ਕਰੇ ਤੈਨੂੰ ਜੱਗ ਤੋਂ ਅਖਾਇਆ ਏ ਮੇਰਾ ਦਿਲ ਮੋੜਦੇ ਤੈਨੂੰ ਜੱਗ ਤੋਂ ਅਖਾਇਆ ਏ ਮੇਰਾ ਦਿਲ ਮੋੜਦੇ ਉਹ ਤੇਰੀ ਅੱਖੀਆਂ ਨੂੰ ਕਹਿ ਮੇਰਾ ਦਿਲ ਮੋੜਦੇ ਆਂਦਾ ਤੇਰੇ ਕੋਲ ਕੀ ਸਬੂਤ ਹੈ ਉਹਨੂੰ ਆਂਦਾ ਹੈ ਮੈਨੂੰ ਪੱਕਾ ਸ਼ੱਕ ਪਾਇਆ ਏ ਜਹਾਨ ਤੇਰੇ ਤੇ ਅੱਛਾ ਮੈਨੂੰ ਪੱਕਾ ਸ਼ੱਕ ਪਾਇਆ ਏ ਜਹਾਨ ਤੇਰੇ ਤੇ ਤਾਂ ਹੀ ਅਫੀਜ਼ਲ ਕੀਤਾ ਹੈ ਗੁਮਾਨ ਤੇਰੇ ਤੇ ਵਾਹ ਤਾਂ ਹੀ ਅਫੀਜ਼ਲ ਕੀਤਾ ਹੈ ਗੁਮਾਨ ਤੇਰੇ ਤੇ ਮੈਥੇ ਇਹੋ ਸਰਮਾਇਆ ਏ ਮੇਰਾ ਦਿਲ ਮੋੜਦੇ ਵਾਹ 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 ਮੈਥੇ ਇਹੋ ਸਰਮਾਇਆ ਏ ਮੇਰਾ ਦਿਲ ਮੋੜਦੇ ਉਹ ਤੇਰੀ ਅੱਖੀਆਂ ਨੂੰ ਕਹਿ ਮੇਰਾ ਦਿਲ ਮੋੜਦੇ ਤੇਰੀ ਅੱਖੀਆਂ ਨੂੰ ਕਹਿ ਮੇਰਾ ਦਿਲ ਮੋੜਦੇ ਤੇਰੀ ਅੱਖੀਆਂ